Hi everyone, I'm Gary I'm Ramandeep Kaur Pangu. from Rgbfitness. So today we have received one gift from the brand. I'll let you know. So this gift is for our daughter Dani. And Raman, do you know what it is? I have an idea, but I don't know exactly what it is. Okay. So I'll show you. Oh, it's car seat. It's a car seat steady from the brand Joie. So let me open it, Raman. Yeah. I'm excited to know the features of this car seat. You know, this is the best selling car seat of this brand. It seems. Oh. Wow, it's beautiful. It's approx 3 to 4 kg, not heavy weight. So guys, this is the car seat what we got it, and they gave us some manuals for this. So And color बहुत सोहना लग्या and fabric बहुत ही अच्छा है and it's very like comfortable for baby headrest body so cushions लगे हुए हैं so it seems really comfortable. ਸੋ ਬੇਬੀ ਦੀ ਹਾਈਟ ਐਂਡ weight ਅਕੋਰਡਿੰਗ ਤੁਸੀਂ ਆਹ ਚੀਜ਼ ਨੂੰ ਐਡਜਸਟ ਕਰ ਸਕਦੇ ਹੋ। ਜਦੋਂ ਤੁਹਾਡਾ ਬੇਬੀ ਲਾਈਕ ਜ਼ਿਆਦਾ ਹਾਈਟਡ ਆ ਲਾਈਕ 3-4 ਇਅਰਸ ਆ ਸੋ ਇਹਨੂੰ ਤੁਸੀਂ ਬਿਲਕੁਲ ਉੱਪਰ ਰੱਖੋਗੇ। ਜਿਵੇਂ ਸਾਡੀ ਦਾਨੀ 8 ਮਹੀਨੇ ਦੀ ਆ ਸੋ ਇਹਨੂੰ ਬਿਲਕੁਲ ਅਸੀਂ ਇੱਥੇ ਰੱਖ ਰਹੇ ਹਾਂ। ਸੋ ਅਗਰ ਤੁਹਾਡਾ ਬੇਬੀ 9 kg ਤੋਂ ਛੋਟਾ ਵਾ ਥੋੜਾ ਬਹੁਤਾ weight ਸੋ ਤੁਸੀਂ ਇਹਨੂੰ ਰਿਵਰਸ ਰੱਖੋਗੇ ਲਾਈਕ ਦਿਸ। ਸੋ ਜਦੋਂ ਤੁਸੀਂ ਕਾਰ ਸੀਟ ਬੈਲਟ ਲਗਾਓਗੇ ਸੋ ਜੋ ਤੁਹਾਡਾ ਇੱਥੋਂ ਦੀ ਕਾਰ ਸੀਟ ਬੈਲਟ ਨਿਕਲੇਗੀ ਐਂਡ ਬੈਲਟ ਨੂੰ ਇਹਦੇ 'ਚ ਤੁਸੀਂ ਲੌਕ ਕਰਕੇ ਅੱਪਰ ਸਾਈਡ ਫਰੋਮ ਦਿਸ ਸਾਈਡ ਤੁਹਾਡੀ ਹਾਰਨੈਸ ਪਏਗੀ ਕਾਰ ਸੀਟ ਦੀ। ਸੋ ਜਿਹੜੀ ਆਹ ਫੇਸਿੰਗ ਆ ਇਹ ਪ੍ਰੋਪਰ ਲਾਈਕ ਸੀਟ ਦੇ ਇਸ ਸਾਈਡ ਰਹੇਗੀ ਲਾਈਕ ਦਿਸ। ਜਦੋਂ 9 kg ਤੋਂ ਬੇਬੀ ਦਾ weight ਅਪ ਹੋ ਜਾਂਦਾ ਸੋ ਤੁਸੀਂ ਇਹਨੂੰ ਫਾਰਵਰਡ ਮੂਵਮੈਂਟ ਦੇ ਵਿੱਚ ਰੱਖ ਸਕਦੇ ਹੋ। ਸੋ ਇਹਦੇ 'ਚ ਕੀ ਆ ਸੇਮ ਵੇ ਤੁਸੀਂ ਕਾਰ ਸੀਟ ਬੈਲਟ ਨੂੰ ਤੁਸੀਂ ਇੱਥੋਂ ਦੀ ਪਾਉਣਾ ਐਂਡ ਜੋ ਕਾਰ ਸੀਟ ਬੈਲਟ ਆ ਸੋ ਉਹਨੂੰ ਇਹਦੇ ਵਿੱਚ ਪਾ ਕੇ ਇੱਥੋਂ ਹਾਰਨੈਸ ਨੂੰ ਟਾਈਟ ਕਰ ਦੇਣਾ ਲਾਈਕ ਦਿਸ ਵੇ। ਉਸ ਤੋਂ ਬਾਅਦ ਤੁਸੀਂ ਚੈੱਕ ਕਰੋਗੇ ਸੀਟ ਹਿੱਲੇਗੀ ਨਹੀਂ। ਐਂਡ ਇਹ ਕਾਰ ਸੀਟ 0 to 18 kgs ਬੇਬੀ ਦੇ weight ਤੱਕ ਬਣੀ ਆ ਐਂਡ ਕੰਫਰਟੇਬਲ ਆ ਤੁਹਾਡੀ ਬੇਬੀ ਦੀ ਹੈਡ ਬੋਡੀ ਐਂਡ ਹਿਪਸ ਸਪੋਰਟ ਦਿੰਦੀ ਆ ਐਂਡ ਇਟਸ ਵੈਰੀ ਕੰਫਰਟੇਬਲ ਸੋ ਇਟਸ ਹਾਈਲੀ ਰਿਕਮੈਂਡਡ। ਇੱਕ ਚੀਜ਼ ਹੋਰ ਆ ਰਮਨ ਇਹਦੇ ਵਿੱਚ ਬੇਬੀ ਨੂੰ ਜਦੋਂ ਤੁਸੀਂ ਬਿਠਾਤਾ ਰਾਈਟ ਸੋ ਇੱਥੇ ਇੱਕ ਬਟਨ ਲੱਗਿਆ ਹੋਇਆ ਤੁਸੀਂ ਇਹਦੇ ਨਾਲ ਪਹਿਲਾਂ ਇਹਨੂੰ ਤੁਸੀਂ ਲੂਜ਼ ਕਰੋਗੇ ਤੁਸੀਂ ਟਾਈਟ ਕਰਨਾ ਤੁਸੀਂ ਲਾਈਕ ਦਾ ਸੇਮ ਵੇ ਇੱਦਾਂ ਟਾਈਟ ਕਰ ਸਕਦੇ ਹੋ ਰਾਈਟ। ਪਹਿਲਾਂ ਬੇਬੀ ਨੂੰ ਬਿਠਾ ਕੇ ਤੁਸੀਂ ਟਾਈਟ ਕਰੋਗੇ ਐਂਡ ਸੈਕੰਡਲੀ ਤੁਸੀਂ ਜਦੋਂ ਬੇਬੀ ਨੂੰ ਬਿਠਾਤਾ ਸੋ ਥੀਸ ਆਰ ਦ ਲੌਕਸ ਮੇਕ ਸ਼ੋਰ ਤੁਸੀਂ ਲੌਕ ਲਗਾ ਕੇ ਸੋ ਇਹ ਪ੍ਰੋਪਰ ਇਹਦੇ ਲਈ ਬਣੇ ਆ ਲਾਈਕ ਦਿਸ ਵੇ। ਸੋ ਗ੍ਰੀਨ ਸ਼ੋਜ਼ ਲੌਕ ਲੱਗ ਚੁੱਕੇ ਆ। ਸੋ ਯੂ نو ਵਾਟ ਰਮਨ ਇਹਦਾ ਸਭ ਤੋਂ ਵਧੀਆ ਫੀਚਰ ਕੀ ਆ ਇਹਦੇ ਜਦੋਂ ਦਾਨੀ ਨੂੰ ਲਾਈਕ ਨੀਂਦ ਆਈ ਆ ਸੋ ਦਾਨੀ ਨੇ ਦੁੱਧ ਪੀਣਾ ਸੋ ਇਹ ਰਿਕਲਾਈਨ ਹੁੰਦੀ ਆ। ਦਿਸ ਇਜ਼ 1 point, this is second point, okay, and this is third point. Oh, that's so like really good. Yes, and see the cushions so inna comfortable like these cushions are so comfortable baby ਬਹੁਤ ਜ਼ਿਆਦਾ ਸੇਫ ਰਹਿੰਦਾ। ਸੋ ਅਸੀਂ ਹਮੇਸ਼ਾ ਪ੍ਰੈਫਰ ਕਰਦੇ ਹਾਂ ਕਿ ਦਾਨੀ ਲਈ ਬੈਸਟ ਚੀਜ਼ ਲੈ ਕੇ ਆਈਏ ਰਾਈਟ। Yeah, ਸੋ ਜੋਏ ਬ੍ਰਾਂਡ ਦੇ ਉੱਤੇ I don't think like ਕੋਈ ਬ੍ਰਾਂਡ ਹੈਗਾ। so if you don't want to compromise with your baby's safety so we do recommend this product to everyone and Yes. it's from brand Joie and it's highly it's, recommended. So if you want to buy this car seat so link is mentioned in our description so you can order that.